अगले पद कहते नौ खंड पृथ्वी फिरे ते चिर जीवे। नौ खंड पृथ्वी के उत्ते बंदा यात्रा तक तुरिया जाए, मैं सारी धरती का भ्रमण करना है। तुसी वेख्या कदी लोकी तुरे ही जाते तुरे ही जाते तुरे जाते, पैर पाट चुके ने गर्मिया सर्दियाँ ते तुरे ही जाते, विस्माद नांगे फिरे जंत करोड़ा को करोड़ी चलतना अंत। इस तरह भी लिखिया आखो वाहिगुरु, तुरे ही फिरदे धरती दे उत्ते लोकी साहब कहिंदे नौ खंड पृथ्वी फिरे चिर दीवे, महा उदास तपीसर थीवे, महा उदास बन जाए। मैं दुनिया तो उदास हो गया, तपीसर बन जाए। अगे कहिंदे ने अगन माहे होमत प्राण, अगन माहे होमत प्राण, अपने प्राणा नू अग विच भी बाह के इधर भी अग बाल के इधर भी अग बाल के ते रब दा सिमरन करन लग पे। कनक असव हैवर पूम दान, कनक मने सोना, असव मने घोड़े, हैवर मने हाथी, ये सब कुछ दान करन लग पे। मगर परमेश्वर दा नाम ना जपे साहब कहिंदे किसी गिणती च नहीं। आखो वाहिगुरु। अगे एक वचन आया चंगी तरह नोट कर लियो, नवली करम। नवली किनू कहिंदे? योग विच एक कर्म आ, वो महात्मा ते ये दसदे सी भी एहो एहो जे ट्रेंड योगी हुंदे सी जिहड़े अपनियां सारियां अंदरां बाहर कढ लैंदे सी ते धो के फिर अंदर पा लैंदे सी, इहनूं नवली कर्म कहिंदे सी। सारियां अंदरां अपनियां बाहर कढ लैणियां ते उहनां नूं धो के फिर अंदर लै लेना, इस तरह के योगी। नियोली कर्म करे बहु बड़े आसन साधे, योग सिद्ध आसन 84 ये भी कर रहे हैं। लिखे कि नहीं बोलो, ये भी ये की हो गया? उम्र वड्डी हो गई, वड्डी आरजा फिर जन्मे, वड्डी ते फिर ते बता गए कि क्या हर से हो संग न गया। उम्र ते वड्डी हो गई मगर परमेश्वर का मिलाप ना होया इन्हों कमां, हर से हो संग ना गया। अगे साहब जी कहते नवली कर्म करे वो आसन, अगे जैन मार्ग संजम अत साधन। आखिया तुम बीबिया राणिया मूँह के कपड़े बदे जैनिया ने तो तुरे जाते, नंगे पैरी बेचारियां तुरिया जा, साढ़े पैरों थले कीड़ा ना आ जाए, साढ़े मूँह में कीड़ा ना पै जाए, किसी कीड़े की मौत ना हो जाए, किसी जर्म की मौत ना। ये जैन मार्ग संजम अत साधन। अगे साहब कहते निमुख निमुख कर शरीर कटावे, अपना निमुख निमुख करके शरीर कटा दे। साहब कहते तो भी बड़ी टिकाने के बचन आए जे तो भी तुम पुछो भी खालसा जी जे बंदे ने निमुख निमुख अपने आप नू कटा ही दिता हुण होमे कित्थों रह गई? चौंकड़ा पुतमा हुण होमे कित्थों रही? जेरे साहब कहते ने जिदन निमुख निमुख करके अपने आप नू कटा लिया ते कटिया ते शरीर ही गया है ना, सुरत थोड़ी कट्टी गई। वो कटिया जान दिया आखंडिया सी मेरे जिड्डा भी कोई महान है, मैं अपने आप नू ऐना ना करके मैं नहीं कट्टी गई, शरीर कटिया गया। आखो वाहिगुरु। तो भी होमे नैल ना जावे, कटाया अपने आप नू बड़ा मगर अंदरली होमे दी मैल नहीं कट्टी गई। मैल कित तरह कट्टी जाती? वाहिगुरु गुरमंत्र है। बोलो जप फिर कटाउणा नहीं पैंदा, कुछ भी नहीं करना, जपना है। वेखो सारे वेद दसे, सारे तरीके दसे, सिखा तेरी ते मेरी बदकिस्मती यह आ तू गुरु ग्रंथ साहब को आया ही नहीं, तू इनू मत्था टेके आया, तू इनू रुमाले चढ़ाए ने, तू इनू सोने के छब्बे चढ़ाए आ, तू पत्थर लवाया है मगर तू इनू विचारिया नहीं। जे तू विचार कदी कीता हुंदा, राम नाम जो करें विचार। अगे की लिखिया से धनवंत गणी, कितने लिखिया सोने के छब्बे चढ़ावे संसार, से धनवंत गणी संसार। जिन्ना विचार की असी विचार तो भुखे मर गए, साड़ी कौम सारी विचार तो भुखी मर गई। कोई दो चार पांच दस जीरूआं आउणगियां जिन्हां नूं पता मेरे गुरु नानक दे शब्द की कहिंदे। असी केवल सुखना सुखदे ते जितना लोग किसी मूर्ति अगे सुखते सी आपां गुरु साहब अगे आण के रुमाल चढ़ा के देग चढ़ा के कहने महाराज मेरे पोतरा दे दो, होर कुछ नहीं मंगिया। ये नहीं मंगिया बहुत जन्म बिछड़े थे माधो, ये नहीं तरला पाया कह रविदास आस लग जीवो चिर पै दर्शन देखे। ना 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 ना, ये बाणी इस करके नहीं सी बीती सी एदे कोलों कोठे ते मकान मंगो,
ਉਹ ਤੇ ਪਹਿਲਾਂ ਹੀ ਉਹਨੇ ਗਰੰਟੀ ਦਿੱਤੀ ਜੀਓ ਪਾਏ ਪਿੰਡ ਜਨ ਸਾਜਿਆ ਦਿੱਤਾ ਪਹਿਨਣ ਦਾ ਉਹਨੇ ਗਰੰਟੀ ਦਿੱਤੀ ਤੂੰ ਰੱਬ ਦਾ ਨਾਮ ਜਪੇਗਾ ਮੈਂ ਤੈਨੂੰ ਸਰੋਟੀ ਵੀ ਦਊ ਰਹਿਣ ਨੂੰ ਜਗ੍ਹਾ ਵੀ ਦਊ ਜੈ ਪ੍ਰਸਾਦ ਬਸੇ ਸੁੱਖ ਤੈਨੂੰ ਦਊਂਗਾ ਘਰ ਵੀ ਤੈਨੂੰ ਰੋਟੀ ਵੀ ਦਊ ਤੈਨੂੰ ਕੱਪੜੇ ਵੀ ਦਊ ਮਗਰ ਆਪਾਂ ਰੋਟੀ ਤੇ ਕੱਪੜਿਆਂ ਤੱਕ ਗੁਰੂ ਦੀ ਕੀਮਤ ਰੱਖ ਲਈ ਆਖੋ ਵਾਹਿਗੁਰੂ ਉਦਣ ਬੰਬੇ ਬੈਠਿਆਂ ਤੁਹਾਡੇ ਕੋਲ ਮਾਈ ਇੱਕ ਕਹਿੰਦੀ ਅਰਦਾਸ ਕਰਦੇ ਹੋ ਮੈਂ ਕਿਹਾ ਦੱਸੋ ਕਹਿਣ ਲੱਗੀ ਇੱਕ ਪੋਤਰੇ ਦੀ ਕੋਠੀ ਹੈਗੀ ਦੂਸਰੇ ਦੀ ਵੀ ਬਣਾ ਦਿਓ ਮੈਂ ਕਿਹਾ ਹਾਂ ਕੋਈ ਨਹੀਂ ਹੋਰ ਮੈਂ ਕਿਹਾ ਦੋਤਰੇ ਦੀ ਵੀ ਹੁਣ ਜੇ ਗੱਲ ਚੱਲੀ ਤਾਂ ਦੋਸਰੇ ਦੀ ਵੀ ਕਰ ਦਿਓ ਤੀਸਰੇ ਦੀ ਚੌਥੇ ਦੀਆਂ ਪੰਜ ਕੁ ਗੱਲਾਂ ਕਰਨ ਤੋਂ ਬਾਅਦ ਜਿਹੜਾ ਮੇਰੇ ਨਾਲ ਗੁਰਮੁਖ ਰੂਹ ਬੈਠੀ ਸੀ ਨਾ ਆਖੋ ਵਾਹਿਗੁਰੂ ਗੱਜ ਕੇ ਬੋਲਣਾ ਕਹਿੰਦਾ ਮਾਤਾ ਕੁਝ ਆਪਣੇ ਲਈ ਵੀ ਮੰਗ ਲਾ ਦੋਤਰੇ ਲਈ ਮੰਗ ਲਿਆ ਪੋਤਰੇ ਲਈ ਮੰਗ ਰਿਹਾ ਕੁਝ ਆਪਣੇ ਲਈ ਤੇ ਆ ਮੰਗੀ ਵਿਸਰ ਨਹੀਂ ਦਿੱਤਾਰ ਆਪਣਾ ਨਾਮ ਗੁਣ ਗਾਵਾਂ ਦਿਨ ਅੱਗੇ ਜਾਣਾ ਹੈ ਤੂੰ ਅੱਗੇ ਜਾਣਾ ਹੈ ਤੂੰ ਤੁਰ ਜਾਣਾ ਹੈ ਅੱਜ ਨਹੀਂ ਤੇ ਕੱਲ ਤੂੰ ਇੱਥੋਂ ਉੱਠ ਜਾਣਾ ਹੈ ਤੂੰ ਮਰ ਜਾਣਾ ਇੱਕ ਦਿਨ ਤੇਰੀ ਯਾਤਰਾ ਸ਼ੁਰੂ ਹੋਣੀ ਤੂੰ ਕਿਤੇ ਪਹੁੰਚਣਾ ਹੈ ਆਖੋ ਵਾਹਿਗੁਰੂ ਜਾਗੋ ਗੁਰੂ ਕਿਉਂ ਸਿੱਖੋ ਨਿਮਖ ਨਿਮਖ ਕਰ ਸਰੀਰ ਕਟਾਵੇ ਹੁਣ ਹੋਮੇ ਦੀ ਮੈਲ ਤੇ ਵਾਹਿਗੁਰੂ ਗੁਰਮੰਤਰ ਜਪਣ ਨਾਲ ਦੂਰ ਹੁੰਦੀ ਜੈਸਾ ਸਤਿਗੁਰ ਸੁਣੀ ਦਾ ਵਿਛੜਿਆ ਮੇਲੇ ਪ੍ਰਭੂ ਹਰ ਦਰਗੇ ਕਾ ਅੱਗੇ ਜਰਾ ਪੜ੍ਹੋ ਹਾਂ ਫਿਰ ਆਪੇ ਤਸਵੀਰ ਕਲੀਅਰ ਹੋਜੂ ਹਰ ਨਾਮੋ ਮੰਤਰ ਗੁਰੂ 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 ਹਰੀ ਦੇ ਨਾਮ ਦਾ ਮੰਤਰ ਦ੍ਰਿੜ ਕਰਾਉਂਦਾ ਹੈ ਤੇ ਕੱਟੇ ਜਾ ਸਕਦੇ ਤੁਹਾਡੀ ਬਿਮਾਰੀ ਕੱਟੀ ਜਾ ਸਕਦੀ ਤੁਸੀਂ ਰਾਜੀ ਹੋ ਸਕਦੇ ਹੋ ਜਬ ਹਮ ਹੋਤੇ ਅਬ ਤੂੰ ਹੀ ਸੱਚ ਜਾਣੋ ਜਿੱਦਣ ਤੁਹਾਡੀ ਹੋਮੇ ਮਿਟੀ ਉਦਣ ਹੀ ਤੁਸੀਂ ਗੁਰੂ ਚ ਅਭੇਦ ਹੋਏ ਤੁਸੀਂ ਚਾਹੁੰਦੇ ਹੀ ਨਹੀਂ ਅਭੇਦ ਹੋਣਾ ਤੁਸੀਂ ਖੂਨ ਤੇ ਮਿੱਝ ਦੀ ਦੇਹ ਫੇਰ ਲੋਚਦੇ ਹੋ ਤੁਸੀਂ ਫੇਰ ਮਾਂ ਦੇ ਪੇਟ ਵਿੱਚ ਲਟਕਣਾ ਚਾਹੁੰਦੇ ਹੋ ਨੌ ਮਹੀਨੇ ਜੇ ਹੀ ਸੁਰਤ ਤੇ ਰਾਹ ਜਾਏ ਜੇ ਹੀ ਸੁਰਤ ਮੇਰੇ ਸਾਹਿਬ ਜੀ ਅੱਗੇ ਜਾ ਕੇ ਕਹਿੰਦੇ ਨਿਮਖ ਨਿਮਖ ਕਰ ਸਰੀਰ ਕਟਾਵੇ ਤੋਂ ਵੀ ਹੋਮੇ ਪਿੱਛੇ ਜਾ ਕੇ ਵੇਖੋ ਮੋਹਰ ਕਿੱਡੀ ਵੱਡੀ ਲਾਈ ਹਰ ਕੇ ਨਾਮ ਸੰਸਰ ਕੱਛ ਨਾਏ ਬੋਲੋ ਨਾ ਸੰਸਰ ਮਣੇ ਬਰਾਬਰ ਜੇ ਅੱਜ ਸੁਣ ਲਿਆ ਜੇ ਤੇ ਅੱਜ ਨਾਮ ਤੋਂ ਉੱਤੇ ਕਿਸੇ ਚੀਜ਼ ਨੂੰ ਨਾ ਮੰਨਣਾ ਹਰ ਕੇ ਨਾਮ ਨਾਨਕ ਗੁਰਮੁਖ ਨਾਮ ਜਪਤ ਗੱਤ ਪਾਏ ਤੇਰੀ ਗਤੀ ਹੋਜੂ ਤੇਰਾ ਆਵਾਗਾਉਣ ਮਿਟ ਜੂ ਜੇ ਤੂੰ ਰੱਬ ਦਾ ਨਾਮ ਜਪੇਗਾ ਵਾਹਿਗੁਰੂ ਵਾਹਿਗੁਰੂ ਗੁਰੂ ਵਾਹਿਗੁਰੂ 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 ਗੁਰੂ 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 ਵਾਹਿਗੁਰੂ ਵਾਹਿਗੁਰੂ ਗੁਰੂ ਵਾਹਿਗੁਰੂ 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 ਜੁੜ ਕੇ ਜਪੋ ਵਾਹਿਗੁਰੂ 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 ਗੁਰੂ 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 ਆਖੋ ਸਤਨਾਮ ਸ੍ਰੀ ਮੋਹਰ ਲੱਗੀ ਹਰ ਕੇ ਨਾਮ ਸੰਸਰ ਪੱਲੇ ਬੰਨ ਲਓ ਨਾ ਮੱਸਿਆ ਨਾ ਵਰਤ ਨਾ ਸਰਾਧ ਨਾ ਗੁੱਗੇ ਨਾਮੀਆਂ ਹਰੀ ਦੇ ਨਾਮ ਬਰਾਬਰ ਕੁਛ ਨਹੀਂ ਫਿਰ ਜਪਿਓ ਅੱਜ ਤੋਂ ਸ਼ੁਰੂ ਕਰ ਦਿਓ ਆਨੰਦ ਤਾਵਾਂ ਬਚਨ ਸੁਣੇ ਤੇ ਕਮਾਏ ਆਪ ਕਮਾਵੋ ਅਵਰੇ ਉਪਦੇਸ਼ ਆਪ ਇਹਨਾਂ ਬਚਨਾਂ ਦੀ ਕਮਾਈ ਕਰੋ ਤੇ ਲੋਕਾਂ ਨੂੰ ਉਪਦੇਸ਼ ਦਿਓ ਤਿੰਨ ਚਾਰ ਪੰਜ ਦਸ ਪ੍ਰਚਾਰਕਾਂ ਦੇ ਕੌਮ ਨੂੰ ਨਾ ਛੱਡੋ ਆਪ ਖੁਦ ਪ੍ਰਚਾਰ ਕਰੋ ਆਪ ਖੁਦ ਲੋਕਾਂ ਨੂੰ ਕਹੋ ਭੈਣਾ ਮੈਂ ਅੱਜ ਸੁਖਮਨੀ 'ਚੋਂ ਸੁਣਿਆ ਕੀ ਜੀ ਨੋਟ ਕਰਿਓ ਭੈਣ ਜੀ ਅੱਜ ਮੈਂ ਸੁਖਮਨੀ 'ਚੋਂ ਸੁਣਿਆ ਗਵਾਂਢਣ ਨੂੰ ਕਿਹੋ ਕਿ ਹਰ ਕੇ ਨਾਮ ਸੰਸਰ ਵਰਤ ਨੇਮ ਕਰੇਬੋ ਇਹ ਮੈਂ ਪੜ੍ਹ ਕੇ ਸੁਣ ਕੇ ਆਈ ਵੀ ਮੇਰੇ ਗੁਰੂ ਅਰਜਨ ਦੇਵ ਸਾਹਿਬ ਦੇ ਇਹ ਬਚਨ ਨੇ ਵੀ ਵਰਤ ਤੇ ਨੇਮ ਤੇ ਜਿੰਨੇ ਕੀਤੇ ਨੇ ਜਾਪ ਤਾਪ ਗਿਆਨ ਸਭ ਇਹ ਸਭ ਕੁਝ ਫੇਲ ਆ ਜੇ ਰੱਬ ਦਾ ਨਾਮ ਨਾ ਜਪਿਆ ਤੇ
ਭੈਣਾਂ ਮੇਰੀਆਂ ਮੱਸਿਆ ਨਾਤੀਆਂ ਸਾਰੀਆਂ ਫੇਲ ਨੇ ਜੇ ਮੈਂ ਰੱਬ ਦਾ ਨਾਮ ਜਪਿਆ ਨਾ ਤੇ। ਆਖੋ ਵਾਹਿਗੁਰੂ ਮੇਰੇ ਪੁੰਨ ਦਾਨ ਹੋਮੇ ਸਰੀਰ ਕੀਤੇ ਸਭ ਸਾਰੇ ਫੇਲ ਨੇ ਜੇ ਮੈਂ ਰੱਬ ਦਾ ਨਾਮ ਨਾ ਜਪਿਆ ਤੇ। ਦੱਸੋ ਲੋਕਾਂ ਨੂੰ, ਲੋਕਾਂ ਦਾ ਭਲਾ ਕਰ ਦਿਓ, ਕਿਸੇ ਦੇ ਕੰਨੀ ਇਹ ਗੱਲ ਪੈ ਜੇ, ਕੋਈ ਤੁਰ ਪਏ, ਕੋਈ ਕਰੋੜਾਂ 'ਚੋਂ ਇੱਕ ਹੀ ਤੁਰ ਪਏ ਤੁਹਾਡਾ ਵਚਨ ਸੁਣ ਕੇ, ਮੰਨੈ ਤਰੇ ਤੁਸੀਂ ਮੰਨ ਲਓ। ਲੋਕਾਂ ਨੂੰ ਦੱਸੋ ਵੀ ਭੈਣਾਂ ਅੱਜ ਮੈਂ ਸੁਣ ਕੇ ਆਈ ਹਾਂ, ਜਾਪ ਤਾਪ ਗਿਆਨ ਸਭ ਧਿਆਨ ਖੱਟ ਸ਼ਾਸਤਰ ਸਿਮਰਤ ਵਖਿਆਨ ਯੋਗ ਅਭਿਆਸ ਕਰਮ ਧਰਮ ਕਿਰਿਆ ਸਗਲ ਤਿਆਗ ਬਨ ਮਧੇ ਫਿਰਿਆ ਅਣਕ ਪ੍ਰਕਾਰ ਕੀਏ ਬਹੁ ਜਤਨਾ ਪੁੰਨ ਦਾਨ ਹੋਮੇ ਬਹੁ ਰਤਨਾ ਸਰੀਰ ਕਟਾਏ ਹੋਮੇ ਘਰ ਰਾਤੀ ਵਰਤ ਨੇਮ ਕਰੇ ਬਹੁ। ਮੇਰੇ ਸਾਹਿਬ ਜੀ ਅੱਜ ਕਹਿੰਦੇ ਸਾਰਾ ਕੁਝ ਕਰਨ ਤੋਂ ਬਾਅਦ ਵੀ ਨਾਮ ਦੀ ਜ਼ਰੂਰਤ ਆ ਜੀਵ ਆਤਮਾ ਨੂੰ। ਅੱਗੇ ਸਾਹਿਬ ਕੀ ਕਹਿੰਦੇ, ਆਖੋ ਵਾਹਿਗੁਰੂ ਮਨ ਕਾਮਨਾ ਤੀਰਥ ਦੇ ਛੁੱਟੇ। ਮਨ ਦੀ ਇਹ ਕਾਮਨਾ ਬਣਾ ਲਈ ਵੀ ਮੇਰਾ ਸਰੀਰ ਤੀਰਥ 'ਤੇ ਜਾ ਕੇ ਛੁੱਟੇ, ਹਰਿਦੁਆਰ ਜਾ ਕੇ ਮਰਾਂ। ਆਖੋ ਵਾਹਿਗੁਰੂ ਕਿੱਥੇ ਜੀ, ਜਾਂ ਬਨਾਰਸ ਜਾ ਕੇ ਮਰਾਂ ਜਾਂ ਹਰਿਦੁਆਰ ਜਾ ਕੇ ਮਰਾਂ। ਬਹੁਤ ਸਾਰੇ ਲੋਕ ਸਾਡੇ ਵਿੱਚੋਂ ਵੀ ਨੇ ਜਿਹੜੇ ਕਹਿੰਦੇ ਹਜ਼ੂਰ ਸਾਹਿਬ ਜਾ ਕੇ ਕਿਤੇ ਸਵਾਦ ਛੁੱਟ ਜਾਣ। ਬਿਲਕੁਲ ਨਹੀਂ, ਤੁਸੀਂ ਹਜ਼ੂਰ ਸਾਹਿਬ ਜਾ ਕੇ ਕਰੋੜ ਵਾਰ ਜੰਮੋ, ਕਰੋੜ ਵਾਰ ਮਰੋ, ਜੇ ਨਾਮ ਨਹੀਂ ਜਪੋਗੇ ਤਾਂ ਮੁਕਤੀ ਹੋ ਜੂ। ਇਹਨਾਂ ਭਰਮ ਭੁਲੇਖਿਆਂ 'ਚੋਂ ਉੱਤੇ ਨਿਕਲੋ। ਮਨ ਕਾਮਨਾ ਤੀਰਥ ਦੇ ਛੁੱਟੇ ਅਤੇ ਤੀਰਥ 'ਤੇ ਜਾ ਕੇ ਵਸਿਆ, ਤੀਰਥ ਜਾ ਕੇ ਵਸ ਗਿਆ ਵੀ ਮੇਰੀ ਜਾਨ। ਹੁਣ ਇਹਨੂੰ ਰਾਤ ਦਿਨ ਇੱਕ ਕੰਡਾ ਵੱਜ ਗਿਆ ਵੀ ਮੈਂ ਕਿੱਡਾ ਤਿਆਗੀ ਹਾਂ, ਵੇਖੋ ਮੈਂ ਕਾਨਪੁਰ ਛੱਡ ਕੇ ਹਰਿਦੁਆਰ ਬਹਿ ਗਿਆ। ਨਹੀਂ ਪਤਾ ਲੱਗਾ ਜੀ, ਮੈਂ ਚੰਡੀਗੜ੍ਹ ਦੀ ਕੋਠੀ ਛੱਡਤੀ ਅਤੇ ਰਿਸ਼ੀਕੇਸ਼ ਪੱਕਾ ਹੀ ਆਣ ਕੇ ਬਹਿ ਗਿਆ ਵੀ ਗੰਗਾ 'ਤੇ ਆ ਗਿਆ, ਤੀਰਥ 'ਤੇ ਆ ਗਿਆ, ਮੇਰੀ ਮੁਕਤੀ ਹੋ ਜਾਣੀ। ਗਰਭ ਗੁਮਾਨ ਨਾ ਮਨ 'ਤੇ ਹੁੱਟੇ। ਹੁਣ ਗੰਗਾ 'ਚ ਚੁੱਭੀਆਂ ਲਾਉਂਦਾ, ਸੋਚ ਕਰੇ, ਫਿਰ ਬੋਲੋ ਸੋਚ ਕਰੇ। ਸੋਚ ਮੇਰੇ ਇਸ਼ਨਾਨ, ਸੋਚ ਕਰੇ ਦਿਨਸ ਅਰ ਰਾਤ ਮਗਰ ਮਨ ਕੀ ਮੈਲ। ਤੂੰ ਗੰਗਾ ਦੇ ਵਿੱਚ ਸਾਰਾ ਜੀਵਨ ਖਲੋ ਜਾ, ਮਨ ਕਿਤਨਾ ਪਵਿੱਤਰ ਕਰੇਗਾ। ਇੱਧਰ ਮੇਰੇ ਗੁਰੂ ਅਰਜਨ ਦੇਵ ਸਾਹਿਬ ਨੂੰ ਪੁੱਛਿਆ, ਜੀ ਜੇ ਕੋਈ ਤੀਰਥ ਮਨ ਨੂੰ ਪਵਿੱਤਰ ਨਹੀਂ ਕਰਦਾ ਤਾਂ ਤੁਸੀਂ ਕੋਈ ਦਵਾਈ ਦੱਸ ਦਿਓ। ਸਾਹਿਬ ਕਹਿੰਦੇ ਪ੍ਰਭ ਕਹਿ ਸਿਮਰਨ ਮਨ ਕੀ ਮਲ ਜਾਏ। ਦਿੱਤੀ ਦਵਾਈ, ਵਾਹਿਗੁਰੂ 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 ਗੁਰੂ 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 ਗੁਰੂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਵੈਸੇ ਬਾਣੀ 'ਚ ਵੀ ਮਨ ਦਾ ਬੜਾ ਵੱਡਾ ਪੁਆੜਾ ਦੱਸਿਆ ਜੇ, ਮਨ ਮੈਲੇ, ਬੋਲੋ ਜਰਾ, ਸਭ ਕੁਛ ਮੈਲਾ। ਦੱਸੋ ਜਿਹਦਾ ਮਨ ਮੈਲਾ ਹੈ, ਤਨ ਧੋਤੇ, ਬੋਲੋ ਤਨ ਧੋਤੇ। ਤਨ ਨੂੰ ਵਾਰ ਵਾਰ ਧੋਣ ਨਾਲ, ਵਾਰ ਵਾਰ ਮਲ ਮਲ ਕੇ ਸਾਬਣ ਲਾਉਣ ਨਾਲ, ਧੋਣ ਨਾਲ, ਸੁਗੰਧੀਆਂ ਪਾਉਣ ਨਾਲ ਕੀ ਤੂੰ ਪਵਿੱਤਰ ਹੋ ਗਿਆ? ਪੁਆੜੇ ਤੇ ਸਾਰੇ ਮਨ ਦੇ ਨੇ। ਆਖੋ ਵਾਹਿਗੁਰੂ। ਤਨ ਕਰਕੇ ਤੇ ਤੂੰ ਬੜਾ ਬਚ ਕੇ ਰਹਿੰਦਾ ਵੀ ਮੈਂ ਕੋਈ ਇਹੋ ਜਿਹੀ ਗਲਤੀ ਨਾ ਕਰਾਂ, ਐਡਾ ਪਵਿੱਤਰ ਦਾੜਾ ਬਦਨਾਮ ਨਾ ਹੋ ਜੇ। ਮਗਰ ਸੱਜਣਾ ਮਨ ਕਰਕੇ ਤੇ ਤੂੰ ਬੜਾ ਗੁਨਾਹ ਗਾ ਰਹੇ ਆ। ਅੰਦਰਲੀ ਫੋਟੋ ਤਾਂ ਤੇਰੀ ਬੜੀ ਭਿਆਨਕ ਹੈ, ਬਾਹਰੋਂ ਤੇ ਬੜਾ ਪਿਆਰਾ ਹੈ ਤੂੰ। ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹੇ ਦਰਵੇਸ਼। ਭਰਿਆ ਗੁਨਾਹਾਂ ਦਾ ਲੋਕੀ ਬਾਣਾ ਵੇਖ ਕੇ ਕਹਿੰਦੇ ਗੁਰੂ ਕਾ ਸਿੱਖ ਤੁਰਿਆ ਜਾਂਦਾ, ਖਾਲਸਾ ਜੀ ਤੁਰੇ ਜਾਂਦੇ। ਮਗਰ ਅੰਦਰਲੀ ਤਸਵੀਰ ਬੜੀ ਭਿਆਨਕ, ਮਨ ਮੈਲੇ, ਸਭ ਕੁਛ ਮੈਲਾ, ਬੋਲੋ ਤਨ ਧੋਤੇ, ਫਿਰ ਤਨ ਧੋਤੇ। ਤਨ ਧੋਣ ਦੇ ਨਾਲ ਤੇ ਮਨ ਪਵਿੱਤਰ ਨਹੀਂ ਹੋਣਾ। ਅੱਜ ਸਾਹਿਬ ਜੀ ਕਹਿੰਦੇ ਸੋਚ ਕਰੇ ਦਿਨਸ ਅਰ ਰਾਤ ਮਨ ਕੀ ਮੈਲ ਨਾ ਤਨ ਤੇ। ਤਨ ਦੇ ਉੱਤੋਂ ਤੇਰੇ ਮਨ ਦੀ ਮੈਲ ਨਹੀਂ ਲੱਗ ਸਕਦੀ। ਭਰੀਏ ਮਤ ਪਾਪਾ ਕੇ ਸੰਗ ਉਹ ਧੋਪੇ ਨਾਵੇਂ ਕੇ। ਇੱਥੇ ਤੁਹਾਡੇ ਹੀ ਬਾਹਰ ਇੱਕ ਵਾਰ ਇੱਕ ਬੱਚੀ ਮਿਲੀ ਸੀ, ਬਹੁਤ ਵੱਡੀ, ਕਿਸੇ ਕਲਾਸ 'ਚ ਪੜ੍ਹਦੀ, ਦਮਾਲਾ ਸਜਾਇਆ, ਆਹ ਕੜਾ ਉਹਦਾ ਬੜਾ ਮੈਲਾ ਹੋਇਆ ਸੀ, ਇਹਨਾਂ ਦਿਨਾਂ 'ਚ ਖਾਸ ਕਰਕੇ ਹੋ ਜਾਂਦਾ ਮੁੜਕੇ ਨਾਲ। ਮੈਂ ਉਹਨੂੰ ਕਿਹਾ ਬੇਟਾ ਇਹ ਤੇਰਾ ਕੜਾ ਮੈਨੂੰ ਮਿਲੀ ਫਤਿਹ ਬੁਲਾਈ, ਮੈਂ ਕਿਹਾ ਮਾਂਜਣ ਵਾਲਾ ਹੈ। ਕਹਿੰਦੀ ਕਾਹਦੇ ਨਾਲ ਮਾਂਜਾਂ? ਮੈਂ ਕਿਹਾ ਤੂੰ ਰੇਤੇ ਨਾਲ ਮਾਂਜੀ ਇਹਨੂੰ। ਆਖੋ ਵਾਹਿਗੁਰੂ। ਉਹਨੇ ਕਿਤੇ ਰੇਤੇ ਨਾਲ ਮਾਂਜਿਆ ਤੇ ਬੜਾ ਚਮਕ ਗਿਆ, ਚਮਕਾਂ ਮਾਰੀਆਂ ਉਹਨੇ, ਸਵੇਰੇ ਹੱਸੀ ਆ ਉਹ ਉੱਥੇ ਖਲੋ ਕੇ ਬਾਹਰ।
ਕਹਿੰਦੀ ਖਾਲਸਾ ਜੀ ਤੁਸੀਂ ਜੁਗਤੀ ਦੱਸਤੀ ਕੜਾ ਮਾਂਜਣ ਦੀ, ਇੱਕ ਮੇਰੀ ਚੀਜ਼ ਹੋਰ ਬੜੀ ਮੈਲੀ ਆ। ਮੈਂ ਕਿਹਾ ਕੀ? ਕਹਿੰਦੀ ਮਨ। ਇਹਦੇ ਮਾਂਜਣ ਦੀ ਵੀ ਕੋਈ ਦਵਾਈ ਹੈਗੀ? ਮੈਂ ਕਿਹਾ ਬਾਣੀ ਪੜ੍ਹਦੀ ਹੈ? ਕਹਿੰਦੀ ਹਾਂ, ਪੰਜੇ ਬਾਣੀਆਂ ਤਾਂ ਸੁਖਮਨੀ ਸਾਹਿਬ ਪੜ੍ਹਦੀ। ਮੈਂ ਕਿਹਾ ਧਿਆਨ ਨਹੀਂ ਕਦੀ ਦਿੱਤਾ? ਪ੍ਰਭ ਕਹਿ ਸਿਮਰਨ ਮਨ ਕੀ ਮਲ, ਤੇਰਾ ਮਨ ਪਵਿੱਤਰ ਹੋ ਸਕਦਾ, ਗੁਣ ਗਾਵਤ ਤੇਰੀ ਉਤਰਸ। ਫਿਰ ਬੋਲੋ, ਗੁਣ ਗਾਵਤ, ਭੱਜ ਕੇ ਨਹੀਂ ਪੀਜੋ, ਗੁਣ ਗਾਵਤ ਤੇਰੀ। ਜੇ ਤੂੰ ਪਰਮੇਸ਼ਵਰ ਦੇ ਗੀਤ ਗਾਏ ਤੇ ਤੇਰੀ ਮੈਲ ਉਤਰ ਸਕਦੀ। ਅੰਮ੍ਰਿਤ ਨਾਮ ਰਿਦਮੈ ਸਮਾਏ, ਤੇਰੇ ਗੁਣ ਗਾਵਤ ਤੇਰੀ ਉਤਰ ਸਮੈਲ, ਬਿਨਸ ਜਾਏ ਹੋਮੇ ਹੋਏ ਅਚਿੰਤ, ਸਾਸ ਗਰਾਸ ਹਰ ਨਾਮ ਸੰਭਾਲ। ਵਾਹਿਗੁਰੂ ਦਾ ਨਾਮ ਜਪ। ਇੱਥੇ ਮੈਨੂੰ ਮਿਲਦੀ ਰਹੀ ਧੀ ਰਾਣੀ, ਹੁਣ ਕਿਤੇ ਬਾਹਰ ਚਲੇ ਗਈ ਜਾਂ ਕਿਤੇ ਨੌਕਰੀ ਲੱਗ ਗਈ, ਇੰਨੀ ਖੁਸ਼ ਸੀ। ਕਹਿੰਦੀ ਵਿਚਾਰ ਕੇ ਬਾਣੀ ਪੜ੍ਹਨੀ ਸ਼ੁਰੂ ਕਰਤੀ, ਆਨੰਦ ਜ਼ਿੰਦਗੀ ਦਾ ਕੁਛ ਹੋਰ ਬਣ ਗਿਆ। ਮੇਰੇ ਸਤਿਗੁਰੂ ਅੱਜ ਕਹਿੰਦੇ, ਮਨ ਕੀ ਮੈਲ ਨਾ ਤਨ ਤੇ ਜਾ। ਅੱਗੇ ਫਿਰ ਦੇਹ ਦੀ ਗੱਲ ਕੀਤੀ, ਇਸ ਦੇਹੀ ਕੋ ਬਹੁ, ਬੜੀਆਂ ਸਾਧਨਾ ਲੋਕੀ ਕਰਦੇ, ਮੈਂ ਆਹ ਨਹੀਂ ਖਾਣਾ, ਮੈਂ ਉਹ ਨਹੀਂ ਖਾਣਾ, ਮੈਂ ਆਹ ਨਹੀਂ ਕਰਨਾ, ਮੈਂ ਉਹ ਨਹੀਂ ਕਰਨਾ। ਵੇਖਿਆ ਜੇ ਕਦੀ? ਆਖੋ ਵਾਹਿਗੁਰੂ। ਬਹੁਤ ਸਾਰੇ ਸੰਤ ਮਹਾਤਮਾ ਜਿਹੜੇ ਕਹਿੰਦੇ, ਲਸਣ ਨਾ ਖਾਇਓ, ਸਾਡੀ ਸਬਜ਼ੀ 'ਚ ਲਸਣ ਨਾ ਪਾਇਓ, ਸਾਡੀ ਸਬਜ਼ੀ 'ਚ ਅਦਰਕ ਨਾ ਪਾਇਓ, ਸਾਨੂੰ ਇਸ ਤਰ੍ਹਾਂ ਦੀ ਚੀਜ਼ ਨਾ ਖਵਾਇਓ, ਅਸੀਂ ਆਹ ਚੀਜ਼ ਨਹੀਂ ਖਾਂਦੇ, ਉਹ ਚੀਜ਼ ਨਹੀਂ ਖਾਂਦੇ, ਮਗਰ ਅੱਖਾਂ ਰਾਹੀਂ ਮਾਸ ਖਾਂਦੇ ਹਾਂ, ਅੱਖਾਂ ਰਾਹੀਂ ਜੀਭਾਂ ਰਾਹੀਂ ਬੰਦੇ ਹੀ ਖਾ ਜਾਂਦੇ ਹਾਂ ਝੂਠ ਬੋਲ ਕੇ। ਵੈਸੇ ਅਸੀਂ ਲਸਣ ਨਹੀਂ ਖਾਂਦੇ, ਆਖੋ ਵਾਹਿਗੁਰੂ। ਵੈਸੇ ਅਸੀਂ ਅਦਰਕ ਨਹੀਂ ਖਾਂਦੇ, ਮਗਰ ਅੱਖਾਂ ਰਾਹੀਂ ਪੂਰੇ ਦਾ ਪੂਰਾ ਸਰੂਪ ਹੀ ਅੰਦਰ ਲੈ ਜਾਂਦੇ ਕਿਸੇ ਦਾ। ਮੇਰੇ ਸਾਹਿਬ ਜੀ ਕਹਿੰਦੇ, ਬੜੀਆਂ ਸਾਧਨਾ ਲੋਕੀ ਕਰਦੇ ਨੇ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਇੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ, ਮਗਰ ਇਹ ਕਰਨ ਨਾਲ ਮਨ ਤੇ ਕਬੂਨਾ ਵਿਖਿਆ ਟਰੇ। ਬੋਲੋ, ਮਨ ਤੇ ਕਬੂਨਾ। ਮਨ ਤੋਂ ਕਦੀ ਵਕਾਰ ਨਹੀਂ ਟਲਦੇ, ਵਕਾਰ ਟਲਣਗੇ ਤੇ ਰੱਬ ਦਾ ਨਾਮ ਜਪਣ ਨਾਲ। ਜਲ ਧੋਵੈ ਬਹੁ ਦੇਹ ਅਨੀਤ, ਇਹ ਨਾ ਨਿਤ, ਅਨੀਤ ਦਾ ਮਤਲਬ ਨਾ ਨਿਤ ਰਹਿਣ ਵਾਲੀ, ਸਦਾ ਨਾ ਰਹਿਣ ਵਾਲੀ ਦੇਹ। ਅਨੀਤ ਅਨਿਤ ਹੈ, ਸੁਨਿਤ ਹੈ, ਅਨਿਤ ਹੈ, ਸੁਨਿਤ ਹੈ, ਅਨੀਤ ਨਾ ਨਿਤ, ਦੇਹ ਅਨਿਤ ਨਾ ਨਿਤ ਰਹੇ। ਦਸਵੇਂ ਪਾਤਸ਼ਾਹ ਦੇਹ, ਬੋਲੋ ਨਾ, ਨਾ ਨਿਤ ਰਹੇ, ਇਹ ਸਦਾ ਰਹਿਣ ਵਾਲੀ ਨਹੀਂ। ਜਲ ਧੋਵੇ ਬਹੁ ਦੇਹ, ਜਿਹੜੀ ਅਨੀਤ ਆ, ਜਿਹੜੀ ਨਿਤ ਰਹਿਣੀ ਨਹੀਂ, ਇੱਕ ਦਿਨ ਇਹਨੇ ਕਾਲਣੀ, ਇਹਨੂੰ ਖਾ ਜਾਣਾ ਹੈ, ਉਹਨੂੰ ਵਿਚਾਰਾ ਸਵੇਰੇ ਮਲ ਮਲ ਕੇ ਧੋਣ ਡਿਆ ਹੁੰਦਾ ਹੈ। ਪਾਠ ਕਰਨ ਵਾਲੇ ਕਹਿੰਦੇ, ਭਾਈ ਜੀ ਜਰਾ ਕੁ ਡਿਊਟੀ 'ਤੇ ਬਹਿਣ ਲੱਗੇ, ਹਰ ਵਾਲ ਕੇਸੀ ਇਸ਼ਨਾਨ ਕਰਕੇ ਬੈਠੋ, ਮਗਰ ਉਹਨਾਂ ਦਾ ਅੰਦਰ ਕਰਦਾਰ ਇਸ਼ਨਾਨ ਨਹੀਂ ਕਰਦਾ। ਜ਼ਰੂਰੀ ਆ ਅੰਦਰਲੀ ਮੈਲ ਲਾਉਣ ਦੀ। ਮੈਂ ਨਹੀਂ ਕਹਿੰਦਾ ਵੀ ਤੁਸੀਂ ਇਸ਼ਨਾਨ ਕਰਕੇ ਮਹਾਰਾਜ 'ਤੇ ਨਾ ਬੈਠੋ, ਐਸੀ ਮੇਰੀ ਭਾਵਨਾ ਨਹੀਂ, ਮਗਰ ਇਸ ਕਰਮ ਵਿੱਚ ਹੀ ਨਾ ਲੱਗੇ ਰਹਿਣਾ ਵੀ ਹਰ ਵਾਲ ਇਸ਼ਨਾਨ ਕਰਕੇ ਬਹਿ ਗਏ ਅਤੇ ਅਸੀਂ ਪਵਿੱਤਰ ਹੋ ਗਏ। ਨਾ ਨਾ ਨਾ, ਆਖੋ ਵਾਹਿਗੁਰੂ। ਮੇਰੇ ਸਾਹਿਬ ਜੀ ਕਹਿੰਦੇ ਨੇ, ਮਨ ਜੂਠੇ ਚੁਲੀ ਭਰੇਨ, ਆਸਾ ਕੀ ਵਾਰ 'ਚ ਲਿਖਦੇ ਹੋ ਨਾ, ਮਨ ਜੂਠੇ ਤਨ ਧੋਤੇ ਮਨ ਅੱਛਾ ਨਾ ਹੋਏ। ਜਲ ਧੋਵੇ ਬਹੁ ਦੇ ਅਨੀਤ, ਸ਼ੁੱਧ ਕਹਾਂ ਹੋਏ, ਕਾਚੀ ਭੀਤ ਕਦੀ, ਕੱਚੀ ਮਿੱਟੀ ਵੀ ਸ਼ੁੱਧ ਹੋਈ ਆ। ਅੱਗੇ ਆਹ ਇੱਕ ਬਚਨ ਆਪ ਜੀ ਪੜ੍ਹਦੇ ਹੁੰਦੇ ਹੋ, ਆਖੋ ਵਾਹਿਗੁਰੂ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ। ਕੋਈ ਤੇ ਅੱਗੇ ਕੀ ਕਹਿੰਦੇ ਹੋ? ਇਹ ਤੇ ਮਿੱਟੀ ਹੈ, ਇਹਦਾ ਕੀ ਧੋਣਾ ਜੇ? ਇਹ ਤੇ ਹੈ ਹੀ ਮਿੱਟੀ, ਇਹਦਾ ਕੀ ਧੋਗੇ? ਧੋ ਨਾ ਅੰਦਰਲੀ ਚੇਤਨਤਾ ਨੂੰ, ਧੋ ਨਾ ਆਪਣੇ ਵਿਚਾਰਾਂ ਨੂੰ। ਜੇ ਕਦੀ ਇੰਨੇ ਹੀ ਜਿੰਨੇ ਅਸੀਂ ਬੈਠੇ ਹਾਂ, ਸੱਚ ਜਾਣੋ, ਅੱਜ ਗੁਰੂ ਗ੍ਰੰਥ ਸਾਹਿਬ ਤੁਹਾਡੇ 'ਤੇ ਅਤੇ ਮੇਰੇ 'ਤੇ ਕਿਰਪਾ ਕਰ ਦੇਣ, ਸਾਡੇ ਵਿਚਾਰ ਸ਼ੁੱਧ ਹੋ ਜਾਣ, ਇਸ ਦੁਨੀਆ 'ਤੇ ਇੰਨੇ ਬੂਟੇ ਹਰੇ ਭਰੇ ਹੋ ਜਾਣ। ਵਿਚਾਰ ਸ਼ੁੱਧ ਕਰੋ, ਵਿਚਾਰ ਇਸ ਤਰ੍ਹਾਂ ਦੇ ਬਣਾਓ ਜਿਸ ਤਰ੍ਹਾਂ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਨੇ। ਪਰਤਰਿਆ ਰੂਪ ਨਾ ਪੇਖੇ, ਸਾਧ ਕੀ ਟਹਿਲ ਸੰਤ ਸੰਗ ਹੇਤ, ਕਰਨ ਨਾ ਸੁਣੇ ਕਾਹੂ ਕੀ ਨਿੰਦਾ। ਇਸ ਤਰ੍ਹਾਂ ਦੇ ਵਿਚਾਰ ਪੈਦਾ ਕਰੋ, ਗੁਰੂ ਗ੍ਰੰਥ ਸਾਹਿਬ ਵਰਗੇ ਬਣੋ। ਗੁਰਬਾਣੀ ਬਣੀਏ, ਗੁਰਬਾਣੀ ਗੁਰਬਾਣੀ ਸਤ ਸਰੂਪ ਹੈ, ਗੁਰਬਾਣੀ ਬਣੋ, ਗੁਰਬਾਣੀ ਵਰਗੀ। ਕੇਵਲ ਇੱਥੇ ਹੀ ਨਹੀਂ ਵੀ ਆਏ ਮੱਥਾ ਟੇਕਿਆ ਅਤੇ ਚਲੇ ਗਏ ਅਤੇ ਫਿਰ ਜਾ ਕੇ ਬਾਜ਼ਾਰ ਵਿੱਚ ਉਹ ਗੰਦ ਖਾਧਾ, ਇਤਨਾ ਨਾ ਕਰੋ। ਜਿਸ ਤਰ੍ਹਾਂ ਦੇ ਇੱਥੇ ਆਏ, ਬਦਲ ਕੇ ਜਾਓ, ਇੱਥੋਂ ਬਦਲ ਕੇ ਜਾਓ। ਅੱਜ ਤੋਂ ਮੈਂ ਜ਼ਿੰਦਗੀ ਬਦਲਣੀ, ਜੇ ਤੁਹਾਡੇ ਕੋਲੋਂ ਆਪ ਨਹੀਂ ਬਦਲਿਆ ਜਾਂਦਾ ਤਾਂ ਨੱਕ ਰਗੜੋ ਗੁਰੂ ਅੱਗੇ, ਮਹਾਰਾਜ ਬਦਲਣਗੇ ਤੁਹਾਨੂੰ, ਮੇਰੇ ਸਾਹਿਬ ਬਦਲਣਗੇ। ਅੱਗੇ ਜਾ ਕੇ ਕਹਿੰਦੇ, ਮਨ ਹਰ ਕੇ ਨਾਮ ਕੀ ਮਹਿਮਾ,
ਉੱਤੇ ਸਾਰਾ ਕੁਝ ਦੱਸਦਾ ਵੀ ਇਹਨਾਂ ਗੱਲਾਂ ਨਾਲ ਤੇਰਾ ਪਵਿੱਤਰਤਾ ਨਹੀਂ ਆਉਣੀ। ਹੁਣ ਦੱਸਦਾ ਕਿ ਮਨ ਹਰ ਕੇ ਨਾਮ ਕੀ ਮਹਿਮਾ ਊਚ, ਮੇਰਿਆ ਮਨਾ ਹਰੀ ਦੇ ਨਾਮ ਦੀ ਮਹਿਮਾ ਬੜੀ ਉੱਚੀ ਆ। ਨਾਨਕ ਨਾਮ ਉਧਰੇ, ਨਾਮ ਜਪ ਕੇ ਉਧਰੇ ਪਤਤ, ਪਤਤ ਮੰਨਦੇ ਪਾਪੀ, ਮੂਚ ਬਹੁਤ ਸਾਰੇ ਪਾਪੀਆਂ ਦਾ ਨਾਮ ਜਪ ਕੇ ਭਲਾ ਹੋਇਆ। ਬ੍ਰਹਮ ਗਿਆਨ।